ਸ਼੍ਰੀਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਿਰਦੇਪਾਲ ਸਿੰਘ। ਅਸੀਂ ਹੋਂਡਾ ਦੇ CBR 250 ਵਿੱਚ ਅਸੀਂ ਪਹਿਲਾਂ ਨੈਨੋ ਐਨਰਜਾਈਜ਼ਰ ਪਾਇਆ ਸੀ ਅਤੇ ਅੱਜ ਉਹਦਾ ਰਿਜ਼ਲਟ ਲੈਣ ਲਈ ਅਸੀਂ ਦੁਬਾਰਾ ਇੱਕ ਵੀਡੀਓ ਬਣਾ ਰਹੇ ਹਾਂ। ਚੈੱਕ ਕਰਾਂਗੇ ਇਹਦੀ ਮਾਈਲੇਜ ਕਿੰਨੀ ਇਨਕਰੀਜ਼ ਹੋਈ ਹੈ। ਬਾਈਕ ਦਾ ਫਿਊਲ ਹੈ ਜੋ ਇਸ ਟਾਈਮ ਬਿਲਕੁਲ ਖਤਮ ਹੈ ਅਤੇ ਬਾਈਕ 143.7 ਕਿਲੋਮੀਟਰ ਰੀਡਿੰਗ ਦਿਖਾ ਰਹੀ ਹੈ। ਇਹਦੇ ਵਿੱਚ ਹੁਣ ਅਸੀਂ ਹਾਫ ਲੀਟਰ ਪੈਟਰੋਲ ਪਾ ਕੇ ਅਤੇ ਚੈੱਕ ਕਰਾਂਗੇ ਇਹ ਮਾਈਲੇਜ ਕਿੰਨੀ ਇੰਪਰੂਵ ਕੀਤੀ ਇਹਨੇ। ਹਾਫ ਲੀਟਰ ਪੈਟਰੋਲ ਅਸੀਂ ਹੁਣ ਇਹਨੂੰ ਪਾਉਣ ਲੱਗੇ ਹਾਂ, ਫਿਰ ਚੈੱਕ ਕਰਕੇ ਦੱਸਦੇ ਹਾਂ ਤੁਹਾਨੂੰ। ਹਾਫ ਲੀਟਰ ਤੇਲ ਪਾਉਣ ਦੇ ਨਾਲ ਜੀ ਇਹ 164 ਕਿਲੋਮੀਟਰ ਚੱਲ ਚੁੱਕਿਆ ਹੈ। ਪਹਿਲਾਂ 143.7 ਕਿਲੋਮੀਟਰ ਸੀਗਾ, ਮਤਲਬ ਇਹਨੇ ਹਾਫ ਲੀਟਰ ਦੇ ਵਿੱਚ 20 ਕਿਲੋਮੀਟਰ ਦੀ ਐਵਰੇਜ ਦਿੱਤੀ ਹੈ। ਮਤਲਬ ਇੱਕ ਲੀਟਰ ਦੇ ਵਿੱਚ ਇਹ 40 ਕਿਲੋਮੀਟਰ ਚੱਲ ਰਿਹਾ ਜੋ ਕਿ ਪਹਿਲਾਂ 35 ਕਿਲੋਮੀਟਰ ਚੱਲਦਾ ਸੀ। ਨੈਨੋ ਐਨਰਜਾਈਜ਼ਰ ਪਾਉਣ ਦੇ ਨਾਲ ਮੇਰੇ ਬਾਈਕ 5 ਕਿਲੋਮੀਟਰ ਦੀ ਮਾਈਲੇਜ ਵੱਧ ਗਈ ਹੈ ਲੀਟਰ ਮਗਰੋਂ। ਪਹਿਲਾਂ ਇਹ 35 ਕਿਲੋਮੀਟਰ ਦੀ ਐਵਰੇਜ ਦਿੰਦਾ ਸੀ, ਹੁਣ ਇਹ 40 ਕਿਲੋਮੀਟਰ ਦੀ ਐਵਰੇਜ ਦੇ ਰਿਹਾ। ਇੰਜਨ ਬਹੁਤ ਸਮੂਥ ਹੈ, ਫਾਸਟ ਪਿਕਅਪ ਹੈ, ਹੌਸ ਪਾਵਰ ਵੱਧ ਗਈ ਹੈ, ਸਮੋਕ ਖਤਮ ਹੋ ਗਿਆ, ਮਾਈਲੇਜ ਇਨਕਰੀਜ਼ ਹੋ ਗਈ ਹੈ। ਜ਼ਬਰਦਸਤ ਪ੍ਰੋਡਕਟ ਹੈ, ਅਮੇਜ਼ਿੰਗ ਪ੍ਰੋਡਕਟ ਹੈ। ਥੈਂਕ ਯੂ ਨੈਨੋਵੀਜ਼।